सकते। मेरा नाम है जी जगदेव सिंह खालसा। मैं तुम्हें एक बेनती करनी चाहना, जो गुरु गोबिंद सिंह जी जो गुरु ग्रंथ साहब महाराज की बेअदबी हुई सी बठिंडा के, मैं एक प्लान दिता कि कालिया झंडिया लाओ भी, जो तुम दुनिया को विखा चाहते हो तो उस टाइम दुनिया ने कालिया झंडिया लाइया। अच्छ मैं तुम्हें एक बेनती करनी चाहना कि भाई जे तुम आप अंदोलन जितना तो अंदोलन जितने वास्ते आप एक प्लैन तैयार करिए, बड़ा सौखा तो सरल है। मोदी चाहता भी ये प्लैन है जोड़ा थोड़ा अंदोलन है लंबा चले, वो सोच की है वह मैं तुम्हें दस दिया। वो सोच यह है भी जिन्ना अंदोलन लंबा चलूगा भी ये आर्थिक तौर पर टुटनगे, पहला पॉइंट भी इन्हों को हूँ कर्जा चक जाके असं अंदोलन लड़ते हैं, करोड़ों रुपये का पानी असी पी गए, करोड़ों रुपये के लंगर लग गए, करोड़ों रुपये का डीजल फुक गया, ठीक है, करोड़ों रुपये के साधन टुट गए, करोड़ों रुपये का लोगों का पिछों नुकसान हो गया पिंडों के फसलों का, यह सारा नुकसान हुण तक का। हुण अगला नुकसान जिहड़ा है साडा हो रहा वो ये हो रहा कि भाई जिहड़ा साडा इत्थे नौजवान बैठा हुण बंदा रोज़ सोचता यार अज भी हो है ना। मोदी होरी तीन पॉलिसियां दिया भी पंजाब नूं कंगाल करो, करजाई करो भी इहदा ध्यान करजे विच जावे ते छड्ड के भज जावे। दूजा बड़ा ध्यान यह आ भी इन्हां नूं आपां मानसिक तौर पर परेशान करिए। हुण तुसीं कहिंदे पिंडां च मते पाते भी पिंडां दे विच असीं 1500 लाया जिमीदारां दे घरां नूं ते भी अज उहनां ने तुहानूं देते, तुसीं परसों जाओगे अगले महीने जाओगे अगले जे हुण 2 लाख इकट्ठा फिर 1 लाख इकट्ठा हो फिर 50,000 खीर नूं लोक हत्थ खड़े कर देणगे बई हुण नहीं, अगला कहने यार आ जाओ यार जो हों वेखी जाऊगी आप फिर खीर में अक् जाने तो थोड़ा कहना चाहता। तीजा साढ़े जोड़ा 26 ने करवाया सानू आपस लड़ा के मरवा चाहता भी आपस में लड़न भी जो लीडर बैठे उन्होंने चिक्कर सुट्टो इधरों उधरों मुंडिया की लड़ाई करो दो ग्रुप बन गए, इस करके आपू हम सोचने की लड़ है। आप करिए मैं थोड़ी एक छोटी जी गल दसनी चाहना, कहते महात्मा गांधी, देखो महात्मा गांधी की मैं एग्जाम्पल क्यों ली है, देखो महात्मा गांधी ने कोई चंगा गया कोई माड़ा गया पर मैं थोड़ा एक गुण दसदा, गुण की से जो महात्मा गांधी को पता लग गया भी इस मुल्क के जोड़ा अत्याचार बढ़ रहा जिम्मे हूँ साढ़े बढ़ रहा, उस बंदे ने की किया उन्हें ना चरखा रख लिया स्टेज पर। तुम सोचो मैं कोई दस सकता भी वो चरखे का मतलब की सी, नॉलेज है कोई दस सकता भी जी हाँ या ना बोलो चरखे का, आप कहने भी महात्मा गांधी चरखा करता सी असल में जिहड़ी कंपनी ईस्ट इंडिया कंपनी आई सी ना बाहरों अंग्रेजा की, वह व्यापार करन आई सी, एक पासे तुसी ईस्ट इंडिया रख लो दूजे पासे कारपोरेट रख लो, उदो एक कंपनी सी ईस्ट इंडिया हुण 500 कारपोरेट आ उहदे विच मोदी दे नाल अंबानी अडानी तो है ही ने होर भी बहुत ने, वह मैं लंबा नहीं जाता। उदू बाद की होया एक पासे ईस्ट इंडिया दूजे पासे कारपोरेट एक पासे मोदी दूजे पासे अंग्रेज बराबर हो गया, हुण की सी इधर लोक हुण इस वेले उहने की कीता चरखा लिया उहने लोगों नूं मैसेज देता भी लोगो मैं उदों तक कपड़े नहीं पाउंदा जदों तक आपकी खादी का आपके देश का स्वदेशी मैं उन्न नहीं कत्त लैंदा, उन्हें उन्न कत्तिया आप कत्त के पालिया सारे मुल्क जे गल फैल गई जिवें तुसीं जियो दे टावरां वेले फैली सी फैल गई, लोगों ने की किया उस वेले सारा बंद करता हुक्का पानी सारा समान आई टी सी का, आई टी सी मुझे निकल गया इंडियन दूजा कड़ी कंपनी का मना लगा ईस्ट इंडिया कंपनी ईस्ट इंडिया कंपनी का हुक्का पानी करता बंद, अंग्रेज जरा दूजी संसार जंग वेले सारे पासे टुट चुका सी, हुण वो जो टुट चुका सी तां उस वेले भारत विच्चों वी जाने के बर्बाद हो गया, वो फिर छड़ के चला गया असी जित गए। हुण तुसी करो की जिवें तुसी वीरां ने पिंडां चों लंगर लाया एक लंगर लाओ पिंडां च होर, वो बीबियां संभालन साडियां उहनूं कहिंदे ने किसान दी हट्टी किसान हट किसान दी दुकान, तुसी करना की आ तुसी चीक कढ़ाउणी आ लालिआं दी, मैं किसे लाले दे उल्ट नहीं ये ना सोचो पर मुड़ के लोग पुठी गल लैंदे आ, नहीं नहीं जिहड़े दुकानदार शहरां च बैठे ने उहनां कोले कारपोरेट दा समान हुंदा अंबानी अडानियां दा हुंदा, तुसी दुकानां तों समान चक्के लंगर च ला दिंदे हो, जे रोज़ का 50,000 का लंगर का तुम समान लिया 20,000 अंबानी डानी इतों भी कमा रहे हैं। सोचो जे तुम दुश्मन तो बंब लैके दुश्मन लड़ाई लड़ो तो महाराज कौन तक लड़ोगे, ये सोचो तुम पिंड के बच्चे की करो 5 बंदे रल जाओ 1,00,000 रुपया पालो 5 लाख का स्टोर बना लो किराने का ओके हर चीज़ मिले उत्थे पिंड च होका दे दो भी अज तो बाद भी तुम थोड़ू अद्धे रेट तो तकरीबन समान अद्धे तो खंड 35 रुपये किलो जो 40 मिलती है 35 रुपये किलो खंड दाल सस्तियाँ थोड़ू अद्धे रेट पर समान देवे हल्दी मिर्च मसाला तो अद्धे रेट पर लो जी एक गल हो गई। दूजा नंबर के लोगों को यह कहो भी जोड़ा बंदा साढ़े ना आया अज वो लिस्ट बना लो जोड़ा भी आ सू पता लग जाए भी आने वाले समय जहाँ खड़ा सी आ नहीं खड़ा सी गुरु साहब बदावे दे गए वो भी गुरु की एक लीला से सिखो बदावे थोड़ू गांह भी देने तुम याद रखे जो हूँ की होया पिंड एक दुकान बन गई असी लोगों अद्धे रेट पर समान भी देवे तो मुफ्त भी देवे हूँ कोई कहता यार 1,00,000 औखा है 50,000 पा लो 25,000 पा लो
25,000 ਨੂੰ ਇਹ ਕਹਿ ਦਿਓ ਵੀ ਤੈਨੂੰ ਸਾਰੀ ਉਮਰ 1000 ਰੁਪਏ ਦਾ ਰਾਸ਼ਨ ਇਸ ਦੁਕਾਨ ਤੋਂ ਫ੍ਰੀ ਮਿਲੂਗਾ। ਹੁਣ 25,000 ਉਹਦੀ ਆਪਣੇ ਕੋਲੇ ਆ ਕੇ ਸਮਾਨ ਜਮ੍ਹਾਂ ਹੋ ਗਿਆ, 20 ਬੰਦਿਆਂ ਨੇ 25-25,000 ਰੁਪਇਆ ਪਾਇਆ, ਠੀਕ ਹੈ ਜੀ। 20 ਬੰਦਿਆਂ ਨੇ 25-25 ਪਾਇਆ ਕਿੰਨਾ ਹੋ ਗਿਆ, ਜੇ 20 ਬੰਦਿਆਂ ਨੇ 25-25 ਪਾਇਆ ਤਾਂ 5,00,000 ਹੀ ਹੋਇਆ। ਹਾਂਜੀ, ਤੁਸੀਂ ਇੱਕ ਬੰਦੇ ਨੂੰ ਸਮਾਨ ਦੇਣਾ 20 ਬੰਦਿਆਂ ਨੂੰ 1,000 ਜ਼ਿਆਦਾ, 20,000 ਦਾ ਸਮਾਨ ਫ੍ਰੀ ਦੇਣਾ। ਸਪੋਜ਼ ਕਰੋ ਤੁਹਾਡੀ 5,00,000 ਦੀ ਸੇਲ ਹੋ ਗਈ ਮਹੀਨੇ ਵਿੱਚ, 5,00,000 ਦਾ ਮਾਲ ਵਿਕਿਆ, ਉਹਦਾ 10% 10-ਵਾਂ ਦਸੌਂਦ 10% ਉਹਦਾ ਪ੍ਰੋਫਿਟ ਰੱਖੋ। ਜੇ ਲੋਕ ਤੁਹਾਡੇ ਤੋਂ 5 ਵਾਲੀ ਚੀਜ਼ ਤੁਹਾਨੂੰ 10 ਦੀ ਵੇਚਦੇ ਆ, 100% ਲੈ ਰਿਹਾ, ਤੁਸੀਂ 10 ਵੀ ਨਹੀਂ ਲੈ ਸਕਦੇ, 10 ਰੱਖੋ, 50,000 ਬਚੂਗਾ, 50,000 ਤੋਂ 20,000 ਰਾਸ਼ਨ ਮੁਫਤ ਵੰਡ ਦਿਓ। ਆ ਗਈ ਸਮਝ? ਉਹਨਾਂ ਨੂੰ ਵਰਤਾ ਜਿਹੜੇ ਬੰਦੇ ਆਏ ਸੀ ਨਾਲ ਤੁਹਾਡੇ 20 ਬੰਦੇ, 1,000 ਦਾ, ਜਿਹਨੇ 50,000 ਦਿੱਤਾ ਉਹਨੂੰ 2,000 ਦਾ ਦੇ ਦਿਓ, ਜਿਹਨੇ 1,00,000 ਦਿੱਤਾ ਉਹਨੂੰ 4,000 ਦਾ ਦੇ ਦਿਓ। ਇਦੂ ਬਾਅਦ ਕੀ ਕਰੋ, ਜਿਹੜਾ 30 ਬਚੇ ਉਹ 'ਚ 10,000 ਦਾ ਦੁਕਾਨ ਦਾ ਕਿਰਾਇਆ ਅਤੇ ਬੰਦੇ ਦੀ ਤਨਖਾਹ ਦੇ ਦਿਓ, 20 ਬਚਿਆ 20 ਲਾਓ ਲੰਗਰ 'ਚ। ਬਿਲਕੁਲ ਸਹੀ ਗੱਲ, 20 ਲਾਓ ਲੰਗਰ 'ਚ ਲਿਆ ਕੇ। ਇਹ ਨਹੀਂ, ਆਪਾਂ ਕੱਪੜੇ ਦੀ ਦੁਕਾਨ ਵੀ ਖੋਲਾਂਗੇ, ਰੈਡੀਮੇਡ ਵੀ ਖੋਲਾਂਗੇ, ਸਪਰੇਹਾਂ ਰੇਹ ਦੀ ਵੀ ਖੋਲਾਂਗੇ, ਤੁਹਾਨੂੰ 3 ਦਿਨਾਂ 'ਚ ਹਰ ਚੀਜ਼ ਮਿਲ ਜੂਗੀ, 3 ਦਿਨਾਂ 'ਚ ਹਰ ਚੀਜ਼ ਮਿਲ ਜੂਗੀ। ਮੇਰਾ ਨੰਬਰ ਜੇ ਨੋਟ ਕਰਨਾ ਨੋਟ ਕਰ ਲਓ, 964-6611 964-6611 ਨੰਬਰ ਨੋਟ ਕਰ ਲਓ। ਹਾਂ, ਜਿਹਨੇ ਵੀ ਮੇਰੇ ਨਾਲ ਗੱਲ ਕਰਨੀ ਉਹ ਦਲੀਲ ਨਾ ਕਰੇ, ਮੈਨੂੰ 15 ਸਾਲ ਦਾ ਐਕਸਪੀਰੀਅੰਸ ਆ ਬਿਜ਼ਨਸ ਲਾਈਨ ਦਾ, ਐਗਰੀਕਲਚਰ ਦਾ, ਕੱਪੜੇ ਦਾ, ਫੈਕਟਰੀ ਦਾ, ਤੁਹਾਡਾ ਮਾਲ ਕਿੱਥੋਂ ਆਊਗਾ? ਕਈ ਲੋਕ ਸੋਚਣਗੇ ਤੁਸੀਂ ਪੈਸੇ ਆਪਦੇ ਕੋਲ ਹੀ ਰੱਖਣੇ ਆ। ਸੁਣ ਲਓ, ਇੱਕ ਫਰਮ ਬਣੂਗੀ ਉਹ 'ਚ 5 ਬੰਦੇ ਲੈ ਲਓ, 5 ਬੰਦੇ ਲੈ ਲਓ, 2 ਲੈ ਲਓ, 3 ਲੈ ਲਓ, ਜਿੰਨੇ ਲੈਣੇ ਆ ਉਹਦੀ ਫਰਮ ਬਣਾਓ, ਉਹਦਾ GST ਨੰਬਰ ਲਵਾਂਗੇ, ਪੱਕੇ ਬਿੱਲ 'ਤੇ ਮਾਲ ਆਊਗਾ, ਠੀਕ ਆ ਜੀ। ਜਦੋਂ ਤੁਸੀਂ ਉੱਥੇ ਐਗਰੀਮੈਂਟ ਕਰਨਾ, ਐਗਰੀਮੈਂਟ ਕਰਕੇ ਜਦੋਂ GST ਨੰਬਰ ਆ ਜਾਏ ਤੁਹਾਨੂੰ ਉਸੇ ਵੇਲੇ ਤੁਹਾਡੇ ਕੋਲ ਮਾਲ ਪਹੁੰਚ ਜੂਗਾ, ਤੁਹਾਨੂੰ ਕਿਸੇ ਫੈਕਟਰੀ 'ਚ ਜਾਣ ਦੀ ਲੋੜ ਨਹੀਂ, ਤੁਹਾਨੂੰ ਕਿਤੇ ਜਾਣ ਦੀ, ਸਾਡੀ ਟੀਮ ਇੱਕ ਬਣਾਵਾਂਗੇ, ਉਹ ਟੀਮ ਮਗਰੋਂ ਕਰੂਗੀ ਸਾਰਾ ਪ੍ਰੋਗਰਾਮ। ਅਤੇ ਜ਼ਿਆਦਾਤਰ ਬੀਬੀਆਂ ਨੂੰ ਕੰਮ ਦੇ ਦਿਓ ਪਿੰਡਾਂ 'ਚ, ਬੀਬੀਆਂ ਸਾਡੀਆਂ ਬੈਠੀਆਂ ਫ੍ਰੀ, ਬੀਬੀਆਂ ਨੂੰ ਕਹੋ ਵੀ ਸਟੋਰ ਤੁਸੀਂ ਚਲਾਓ। ਮੈਂ ਜੋਧਾ ਪਿੰਡ ਜਾ ਰਿਹਾ, ਉੱਥੋਂ ਦੀਆਂ ਬੀਬੀਆਂ, ਇੱਥੇ ਮੇਰੀ ਮੀਟਿੰਗ ਹੋਈ ਸੀ ਤਾਂ ਬੀਬੀਆਂ ਨੇ ਕੀ ਕੀਤਾ, ਉੱਥੇ ਪਿੰਡ 'ਚ ਰਲ ਕੇ ਉਹ ਬਣਾ ਰਹੀਆਂ ਨੇ ਕਿਸਾਨ ਦੀ ਦੁਕਾਨ, ਕਿਸਾਨ ਹੱਟ, ਉੱਥੇ ਸ਼ੁਰੂ ਕਰਵਾਉਣ ਜਾ ਰਿਹਾ, ਕੱਲ੍ਹ ਉਹਨਾਂ ਦਾ ਮੀਟਿੰਗ ਹੈ। ਤੁਸੀਂ ਵੀ ਇੱਦਾਂ ਕਰੋ, ਤੁਸੀਂ ਕਰੋ ਵੀ ਜਾ ਕੇ ਆਪਦੀ ਬਣਾ ਦਿਓ, 10,00,000 ਦੀ ਸਟੋਰ ਵੀ, ਜਿੱਡਾ ਵੱਡਾ ਪਿੰਡ ਆ ਉਹਦੀ ਸਟੋਰ ਬਣਾ ਦਿਓ। ਜੇ ਤੁਹਾਡੀ 20,00,000 ਦੀ ਸੇਲ ਹੋਗੀ ਤੁਹਾਨੂੰ 2,00,000 ਬਚ ਗਿਆ, ਠੀਕ ਹੈ ਜੀ। 2,00,000 ਦੇ ਵਿੱਚੋਂ 50,000 ਦਾ ਰਾਸ਼ਨ ਫ੍ਰੀ ਵੰਡਿਆ ਗਾ, ਮਹਾਰਾਜ 1,50,000 ਬਚ ਗਿਆ, 1,50,000 ਲਾਓ ਇੱਥੇ, ਮੋਦੀ ਨੂੰ ਭੱਜ ਮੋਦੀ ਭੱਜ, ਇੱਕ ਨਾਰਾ ਦਿਓ ਭੱਜ ਮੋਦੀ ਭੱਜ, ਕਿੱਥੋਂ ਤੱਕ ਭੱਜਦਾ ਉਹ ਮਹਾਰਾਜ। ਜੇ ਤੁਸੀਂ ਇਹ ਪੋਲਿਸੀ 'ਤੇ ਚੱਲ ਪਏ ਨਾ, ਤੁਹਾਡੇ 1 ਮਹੀਨੇ 'ਚ ਬਿੱਲ ਵਾਪਸ ਹੈ। ਜਦੋਂ ਲਾਲਿਆਂ ਦੀ ਚੂੜੀ ਟਾਇਟ ਹੋ ਗਈ ਨਾ ਸ਼ਹਿਰ ਵਾਲਿਆਂ ਦੀ, ਜਦੋਂ ਲੋਕਾਂ ਦੇ ਦੁਕਾਨਾਂ ਦੇ ਕਿਰਾਏ ਨਾ ਨਿਕਲੇ, ਲੋਕਾਂ ਦੇ ਬਿੱਲ ਨਾ ਭਰੇ ਗਏ, ਲੋਕਾਂ ਦੀ ਰੋਟੀ ਨਾ ਪੱਕੀ, ਅਤੇ ਉਹਦੇ ਲਾਲੇ ਕਹਿਣਗੇ ਉਹ ਮੋਦੀ ਨੂੰ ਕਹਿਣਗੇ ਮਰ ਜਾ ਮੋਦੀ ਤੂੰ ਜਾਨ ਛੁੜਾ ਇਹਨਾਂ ਤੋਂ ਸਾਡੀ, ਆਹ ਚੂੜੀ ਟਾਇਟ ਕਰੋ। ਜਦੋਂ ਲਾਲਿਆਂ ਦਾ ਸਮਾਨ ਨਾ ਵਿਕੂਗਾ ਉਹਨਾਂ ਦਾ ਖਰਾਬ ਹੋਊਗਾ, ਅਤੇ ਕੰਪਨੀਆਂ ਦਾ ਨਾ ਵਿਕੂਗਾ, ਅਤੇ ਕੰਪਨੀਆਂ ਦਾ ਜਦੋਂ ਨਾ ਵਿਕੂਗਾ ਅਤੇ ਕੰਪਨੀ ਵਾਲੇ ਮੋਦੀ ਨੂੰ ਕਹਿਣਗੇ ਕਰ ਲਾ ਵਾਪਸ, ਉਹ ਤੁਹਾਡੀ ਤੁਹਾਡੀ ਖੇਤੀ ਨੂੰ ਪੈ ਗਿਆ, ਜ਼ਮੀਨਾਂ ਨੂੰ ਪੈ ਗਿਆ, ਰੋਟੀ ਨੂੰ, ਆਪਾਂ ਨੂੰ ਦੁਕਾਨਾਂ ਨੂੰ ਪੈ ਜਾਓ। ਆਪਾਂ ਦੁਕਾਨਾਂ ਲੁੱਟਣੀਆਂ ਨਹੀਂ, ਆਪਾਂ ਬਰਾਬਰ ਖੜੀਆਂ ਕਰਨੀਆਂ। ਕੋਈ ਬੰਦਾ ਇਹ ਨਾ ਸੋਚਿਆ ਵੀ ਕਹਦਾ ਵੀ ਉਹਨਾਂ ਦੀ ਨਾ, ਆਪਾਂ ਬਰਾਬਰ, ਔਰ ਜਿਵੇਂ ਬਾਈਕਾਟ ਹੁਣ ਕਰ ਰਹੇ ਹੋ ਉਵੇਂ ਬਾਈਕਾਟ ਕਰ ਦਿਓ ਵੀ ਜਿਹੜਾ ਬੰਦਾ ਬਾਜ਼ਾਰੋਂ ਸਮਾਨ ਲਿਆਉਂਦਾ ਸਾਡਾ ਨਹੀਂ ਹੈ। ਦੇਖੋ ਤੁਸੀਂ 13,228 ਪੰਜਾਬ ਦੇ ਪਿੰਡ ਦੇ, 7,000 ਪਿੰਡ ਹਰਿਆਣੇ ਦਾ, 30,000 ਪਿੰਡ ਯੂਪੀ ਦਾ, 50,000 ਪਿੰਡ ਮਾਰੇ ਗਦਰ ਪਾ ਦੇਣਗੇ, ਕੀ ਸੋਚਦੇ ਹੋ? ਅਜੇ ਰਾਜਸਥਾਨ ਪਾਸੇ ਪਿਆ, ਹਿਮਾਚਲ ਪਾਸੇ ਪਿਆ, ਜੰਮੂ ਪਾਸੇ ਪਿਆ, ਬਾਕੀ ਸਟੇਟਾਂ ਅਜੇ ਬਾਕੀ ਪਾਸੇ ਪਈਆਂ, ਮਹਾਰਾਸ਼ਟਰ ਪਾਸੇ ਪਿਆ। ਜਿੱਦਣ 70,000 ਕਿਸਾਨ, 70 ਕਰੋੜ ਕਿਸਾਨ ਖੜ ਗਿਆ, ਢੇਰੀ ਠਾ ਦੇਣਗੇ, ਗਲਤ ਉਠਾਉਂਦੇ ਜਾਣਗੇ। ਹਾਂ, ਇੱਕ ਗੱਲ ਵੀਰ ਜੀ ਨੇ ਬਹੁਤ ਸੋਹਣੀ ਕੀਤੀ ਆ, ਮੈਂ NRI ਵੀਰੋ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੇ NRI ਵੀ ਉੱਥੋਂ ਇੰਨਾ ਪੈਸਾ ਪਾ ਰਹੇ ਆ ਵੀਰੋ, ਤੁਹਾਡੇ ਨਾਲ ਵੀ ਅੱਜ ਤੁਹਾਨੂੰ ਡਰਾਉਣ ਦੇ ਲਈ ਕਿ ਬਾਹਰੋਂ ਪੈਸਾ ਨਾ ਆਵੇ, NRI ਦਾ ਡਰਾਇਆ ਦਿੱਤਾ ਜਾ ਰਿਹਾ, ਤੁਹਾਡੇ ਅਕਾਊਂਟ ਚੈੱਕ ਹੋ ਰਹੇ ਨੇ, ਕੱਲ੍ਹ ਨੂੰ ਤੁਸੀਂ ਜੇ ਅਸੀਂ ਅੰਦੋਲਨ ਹਰ ਕੇ NRI ਵੀਰਾਂ ਨੂੰ ਇੱਥੇ ਆਉਂਦੇ ਹੀ ਸੱਟ ਲਿਆ ਕਰਨਗੇ। ਉਹਦੇ ਲਈ ਬੇਨਤੀ ਆ ਵੀ ਤੁਸੀਂ ਇੱਕ ਪਿੰਡ ਅਡੋਪਟ ਕਰ ਲਓ, ਵੀ ਇੱਕ ਪਿੰਡ ਦੇ ਵਿੱਚ ਮੰਨ ਲਓ ਤੁਸੀਂ ਉੱਥੋਂ 500,000 ਰੁਪਏ ਦੀ ਜ਼ਿੰਮੇਵਾਰੀ ਲੈ ਲਓ, ਇੱਕ NRI ਜੇਕਰ ਇੱਕ ਪਿੰਡ ਲੈਣੇ, 10,000 NRI ਜੇ ਇੱਕ ਪਿੰਡ ਲੈਣ ਤਾਂ ਸਾਡਾ 10,000 ਪਿੰਡ ਕਵਰ ਹੋ ਗਿਆ, ਤਾਂ ਉਹਦੇ ਵਿੱਚ ਤੁਹਾਡਾ ਫੰਡ ਤੁਹਾਨੂੰ 1 ਰੁਪਏ ਦਾ ਹਿਸਾਬ ਮਿਲੂਗਾ ਵੀ ਇੱਥੇ 500,000 ਦਾ, ਭਾਵੇਂ ਤੁਸੀਂ ਸੇਵਾ 'ਚ ਪਾ ਦਿਓ, ਭਾਵੇਂ ਤੁਸੀਂ ਵਾਪਸ ਲੈ ਲਿਓ। ਹਾਂਜੀ, ਜੇਕਰ ਇੱਕ ਵਾਰੀ ਪਿੰਡ 'ਚ ਲਾਤਾ ਤੁਸੀਂ, ਜੇ ਤੁਸੀਂ ਚਾਹੋਗੇ ਤਾਂ ਤੁਸੀਂ 1 ਸਾਲ ਬਾਅਦ ਵਾਪਸ ਵੀ ਲੈ ਲਿਓ। ਜੇ ਕੋਈ NRI ਬੰਦਾ ਉੱਥੋਂ ਪਾਉਂਦਾ ਹੈ ਤਾਂ ਉਹਦਾ ਜਿਹੜਾ ਅਸੀਂ ਰਾਸ਼ਨ ਫ੍ਰੀ ਦੇਣਾ ਉਹਨੇ ਪੈਸੇ ਨੂੰ ਰਿਫੰਡ ਕਰ ਦਿਆਂਗੇ। ਗੱਲ ਸਮਝ ਆ ਗਈ ਵੀ NRI ਵੀਰ ਵੀ ਇਸ ਗੱਲ ਵੱਲ ਧਿਆਨ ਦੇਣ ਵੀ ਆਹ ਗੱਲ ਸਾਨੂੰ ਕਰਨ ਦੀ ਲੋੜ ਆ, ਜਿਹੜੀ ਕਿ ਜ਼ਰੂਰਤ ਆ। ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਬਹਿ ਕੇ ਨਾ ਤੁਸੀਂ ਇੱਧਰ ਇੱਕ ਦੂਜੇ ਵਿੱਚ ਨਾ ਵੱਜੋ, ਆਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਵਿਖਾਓ, ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਹ ਵੀਡੀਓ ਨੂੰ ਇਹਨੂੰ ਲੈ ਜਾਓ, ਉਹਨੂੰ ਕਹਿੰਦੇ ਯਾਰ ਆਹ ਗੱਲ ਸੁਣੋ ਬੰਦੇ ਦੀ, ਜੇ ਗੱਲ ਮਾੜੀ ਲੱਗੇ ਮੇਰਾ ਨੰਬਰ ਵਿੱਚ ਦੇਤਾ, ਜਿੱਥੇ ਕਹਿ ਦੋਗੇ ਜਿੱਥੇ ਕਹੋਗੇ ਉੱਥੇ ਤੁਹਾਡੇ ਕੋਲ ਪਹੁੰਚ ਜੂਗਾ, ਮੈਂ ਤੁਹਾਡੇ ਵਿੱਚ ਹੀ ਹਾਂ। ਬਸ ਆਪਾਂ ਕੀ ਕਰਨਾ, ਇੱਕ ਲਹਿਰ ਖੜੀ ਕਰਨੀ ਆ, ਭੱਜ ਮੋਦੀ ਭੱਜ, ਇਹਨੂੰ ਨਾਂ ਦੇ ਦਿਓ ਭੱਜ ਮੋਦੀ ਭੱਜ, ਕਿਉਂਕਿ ਮੋਦੀ ਸਾਨੂੰ ਭਜਾਉਂਦਾ ਭੱਜ ਮੋਦੀ ਭੱਜ। ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਨਿਹਾਲ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਸੋ ਨਿਹਾਲ ਸ੍ਰੀ ਅਕਾਲ ਬੋਲੇ ਸੋ ਨਿਹਾਲ ਸ੍ਰੀ ਅਕਾਲ ਗੁਰੂ ਕਾ ਖਾਲਸਾ